गाड़ियाँ भी बंद हो रही है, इम्पाउंड कर रहा हूँ, चलान नहीं कर रहा, इम्पाउंड भी कर रहा हूँ। आपके पास जो चलान बुक ले जाना, कॉपी ले जाना अच्छे से। वैसे माँ बाप को पहले सोचना, ये आर्गुमेंट करने से पहले खुदा ना खास्ता वो बच्चा थोड़ा सा इधर होगा, ड्राइवर ने तो ये कहना बच्चों ने लड़ाई की है जी, हमने कुछ नहीं किया, हमें हमारे बच्चे हैं, हमारे को दर्द होना चाहिए थोड़ा सा। फिर कैसे लत लत के जा रहे हैं आपके बच्चे, उसने पन्ना को लेने मतलब जब वैन से बच्चे जाते हैं तो कई बार सीट भी नहीं मिलती, बहुत ज्यादा बच्चे होंगे, इसे मतलब हटाया है वैन वगैरह स्कूल तो। एक चार्जिस बहुत ज्यादा वा, तो बच्चे ऐ लगते होंगे कि जमें पता नहीं की आ जेल होंगे वा। सरकार तो यही मांग करी दी है कि तुम मतलब थोड़ा स्ट्रिक्ट करने चाहिए इन्होंने रूल्स न। बाकी बुक्स वगैरह भी बहुत महंगी वा, तो हर साल एडमिशन महंगी वा, 9,000 85,000 रुपया एडमिशन लैन दे, तो साढ़े वर्गे नहीं कंफर्ट कर सकते है ना स्कूल के फीसा। तो इसलिए मतलब मैं कहना चाहनी हूँ कि थोड़े चेंज किए जान एजुकेशन लैवल से भी, तो इन्हें ट्रांसपोर्ट लैवल से भी थोड़ी सख्ताई की जाए, क्योंकि अजक निके निके बच्चे स्कूटरियां चलाते हैं, साढ़े बच्चे भी जिद करते हैं कि इन्हों दौ उ इन्ना को हों नहीं कुछ, तो स्कूल के बच्चों वैना लगे बैठे बच्चे निके निके बच्चे स्कूटरियां चलाते हैं, कल अं जाते हैं तो निका जहाँ एक बच्चा स्कूटरी से जाते हैं, बच्चों को तो थोड़े को संभाल नहीं आता। तो ये गल्ला करेंगे साढ़े बच्चे भी चला सकते हैं, अं उन्होंने नहीं किया 18 साल तो बाद चला, ठीक है ना। माँ प्यो की कल गलती नहीं है, पुलिस वाले की गलती है, जे वैन रोक सकते हैं तो उन्हें बच्चों ने भी रोक सकते हैं। तीन तीन भीड़ा ए नहीं माता गंगा स्कूल के लागे बच्चे देखते, तीन तीन मुंडे चढ़े होंगे कि कुछ नहीं हो दिया, वालियां लत्थन दी जनानी दियां कुट के मार के सुट के गांह जाते हैं, थोड़े दिन हो गए मैं मम्मी की वाली लत्थी है, पर पुलिस अनुशासन कोई देखता नहीं कुछ। हर बार ये एजुकेशन जी कोरोना टाइम ही एजुकेशन खराब की थी इन्होंने बच्चों की, होने तो ये एजुकेशन खराब कर देंगे इस तरह, ये हरेक इन्होंने गुस्सा जोड़ा वा स्कूलों का ही जाता, ये इतने इंडिया कोई फ्यूचर नहीं है, तो लोग बाहर भजे जा आते हैं, ना इतने जॉब मिलती है ना कुछ है, बच्चे नशे कर करके तो जाते हैं इतों, सीधी गल कोई घर नहीं सही है। सर मैं यही कहनी हाँ कि उन्होंने थोड़ी स्ट्रेंथ घटानी चाहिए बच्चों ने, होर कुछ नहीं आना चाहिए, बाकी स्कूल वाले ने तो लाना ही है, ठीक है ना, उन्होंने मैंस वगैरह तो लानी है, क्योंकि फैसिलिटी पेरेंट्स जो कल पेरेंट्स होंगे उन्होंने वास्ते मुश्किल हो जाती अफोर्ड करनी, हम जो कल पेरेंट्स है वह कैसे करेंगे कि आप सोचो। ਤੁਸੀਂ ਕਹਿੰਦੇ ਬੜੇ ਮੋਟੇ ਚਾਰਜਸ ਲਏ ਜਾਂਦੇ ਆ, ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਉਹ ਟੈਕਸ ਫ੍ਰੀ ਹੋਵੇ, ਕੋਈ ਫੀਸ ਹੋਵੇ ਮੰਗਦੇ? ਹਾਂ ਹਾਂ ਇਹੋ ਹੀ ਕਹਿੰਦੇ ਆ ਕਿ ਥੋੜੀ ਪੜ੍ਹਾਈ 'ਚ ਵੀ ਥੋੜਾ ਕਰਨ, ਬਾਕੀ ਜਿਹੜੇ ਚਲਾਨ ਵਗੈਰਾ ਜਿਹੜੇ ਮਤਲਬ ਟੈਕਸਿਸ ਵਗੈਰਾ ਵਾ ਜਿਹੜੇ ਚਾਰਜਿਸ ਘੱਟ ਕਰਨੇ ਚਾਹੀਦੇ ਆ ਮੈਨ ਤੇ ਥੋੜੇ, ਮਤਲਬ ਤਾਂ ਕਿ ਪੇਰੈਂਟਸ ਨੂੰ ਥੋੜਾ ਠੀਕ ਲੱਗੇ।
ਛੁੱਟੀਆਂ ਨਾ ਛੁੱਟੀਆਂ ਦੇ ਵਿੱਚ ਵੀ ਪੈਸੇ ਲੈ ਜਾਂਦੇ ਆ ਕਰ ਸਕਾਂ ਨਾ ਉਹ ਵੀ ਲੰਦੇ ਆ ਜੂਨ ਜੁਲਾਈ ਦੇ ਮਤਲਬ ਛੁੱਟੀਆਂ ਹੁੰਦੀਆਂ ਵਾ ਉਹਦੇ ਕਹਿੰਦੇ ਸਾਨੂੰ ਦੋ ਪੈਸੇ ਦੇ ਖਰਚੇ ਮਤਲਬ ਸਾਡੇ ਜਿਹੜੇ ਸਕੂਲ ਮੈਂ ਪੜ੍ਹਾਉਂਦੀ ਹਾਂ ਮੈਂ ਐਵੇਂ ਕਹਾਂ ਜੂਨ ਦੇ ਨਹੀਂ ਲੈਂਦੇ ਉਹ ਜੁਲਾਈ ਦੇ ਲੈਂਦੇ ਆ ਕਿਉਂਕਿ ਜੁਲਾਈ ਦੇ ਐਂਡ ਵਿੱਚ ਮਤਲਬ ਮਿਡ ਵਿੱਚ ਲੱਗਦਾ ਸਕੂਲ ਜੂਨ ਦੇ ਤਾਂ ਨਹੀਂ ਹੈਗੇ ਸਰ ਜੁਲਾਈ ਦੇ ਇਹ ਹੁੰਦਾ ਵਾ ਕਿ ਚਲੋ ਜੁਲਾਈ ਦੇ ਪੇਰੈਂਟਸ ਕਹਿ ਦਿੰਦੇ ਕੋਈ ਨਹੀਂ ਹਾਫ ਮੰਥ ਤੋਂ ਥੋੜ੍ਹਾ ਜਿਹਾ ਟਾਈਮ ਹੁੰਦਾ ਵਾ ਜ਼ਿਆਦਾ ਹੁੰਦਾ ਵਾ ਉਹਦੇ ਤਾਂ ਬਣਦੇ ਆ ਠੀਕ ਹੈ ਨਾ ਬਾਕੀ ਆਪਾਂ ਇਹ ਕਹਿੰਦੇ ਹਾਂ ਕਿ ਤੁਹਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਥੋੜ੍ਹਾ ਵਧੀਆ ਹੋਣਾ ਚਾਹੀਦਾ ਵਾ ਥੋੜ੍ਹੇ ਜਿਵੇਂ ਇਹਨਾਂ ਨੇ ਇੰਗਲਿਸ਼ ਸਬਜੈਕਟ ਵਗੈਰਾ ਲਗਾਏ ਆ ਨਾਲ ਸਾਨੂੰ ਧਾਰਮਿਕ ਸਬਜੈਕਟ ਵੀ ਲਾਉਣੇ ਚਾਹੀਦੇ ਕਿਉਂਕਿ ਸਾਡੇ ਬੱਚੇ ਸਾਡੀ ਧਾਰਮਿਕਤਾ ਤੋਂ ਦੂਰ ਜਾ ਰਹੇ ਆ ਉਹਨਾਂ ਨੂੰ ਸਾਡੇ ਗੁਰੂਆਂ ਪੀਰਾਂ ਬਾਰੇ ਹੀ ਨਹੀਂ ਪਤਾ ਹੈਗਾ ਕਿ ਸਾਡੇ ਗੁਰੂ ਪੀਰ ਕੀ ਸੀ ਬਾਕੀ ਮੈਂ ਜਿਹੜੇ ਟਰਾਂਸਪੋਰਟ ਦਾ ਕੰਮ ਜਿਵੇਂ ਪੁਲਿਸ ਕਰ ਰਹੀ ਹੈ ਇਹੋ ਜਿਹਾ ਅਵਸਰ ਪਹਿਲਾਂ ਆਇਆ ਹੁੰਦਾ ਨਾ ਤੇ ਸਾਇਡ ਤਰਨ ਤਾਰਨ ਦਾ ਕੁਛ ਬਣ ਜਾਂਦਾ ਬਿਕੋਜ਼ ਜਿਵੇਂ ਚੁੱਕ ਕੇ ਲੈ ਕੇ ਜਾਂਦੇ ਵਾਲੀਆਂ ਲੈ ਕੇ ਜਾਂਦੇ ਰੋਜ਼ ਜਨਾਨੀਆਂ ਸੁੱਟੀਆਂ ਹੁੰਦੀਆਂ ਵਾ ਜਾਂ ਰੋਜ਼ ਪਿੱਛੇ ਬੱਚੇ ਚੁੱਕ ਚੁੱਕ ਕੇ ਲਈ ਜਾਂਦੇ ਆ ਸਕੂਟਰੀਆਂ ਦੇ ਮਗਰ ਇਹ ਕੁਛ ਰੋਕਣਾ ਚਾਹੀਦਾ ਵਾ ਬਾਕੀ ਸਾਡੀ ਮਤਲਬ ਸਾਡੇ ਇੰਡੀਆ ਦਾ ਬੇਸ ਸ਼ੁਰੂ ਤੋਂ ਹੀ ਨਹੀਂ ਹੀ ਹੋਇਆ ਕਿਉਂਕਿ ਜੇ ਇੰਡੀਆ 'ਚ ਅਨਇੰਪਲੋਇਮੈਂਟ ਖਤਮ ਹੋ ਜੂਗੀ ਨਾ ਇਹ ਸਾਰਾ ਕੁਛ ਖਤਮ ਹੋ ਜੂਗਾ ਜਦ ਤੱਕ ਅਨਇੰਪਲੋਇਮੈਂਟ ਖਤਮ ਨਹੀਂ ਨਾ ਹੁੰਦੀ ਤੇ ਲੋਕ ਬੱਚਿਆਂ ਨੇ ਨਸ਼ੇ ਕਰਨੇ ਹੀ ਕਰਨੇ ਆ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜੋਬ ਕੱਢੀਆਂ ਵਾ ਤੇ ਸਾਰਿਆਂ ਨੂੰ ਦਵੇ ਜੋਬਸ ਇਹ ਕਹਿ ਦਿੰਦੇ ਆ ਕਿ SEBC ਮੈਂ ਇਹ ਕਹਿਣਾ ਨਹੀਂ ਚਾਹੁੰਦੀ ਹੁਣ ਮੈਂ ਇਹ ਨਹੀਂ ਕਹਿਣਾ ਚਾਹੁੰਦੀ ਪਰ ਜੇ ਮਤਲਬ ਇਹ ਚੀਜ਼ ਜਿਹੜੀ ਆ ਇੱਕ ਗਰੀਬੀ ਦੇ ਬੇਸ ਤੇ ਬਣਾਈ ਹੁੰਦੀ ਨਾ ਜਿਹੜੀ ਸਕਾਲਰਸ਼ਿਪ ਵਗੈਰਾ ਬਣਾਈ ਹੁੰਦੀ ਹੈ ਇੱਕ ਗਰੀਬੀ ਦੇ ਲੈਵਲ ਦੇ ਕਿਉਂਕਿ ਜਿਹੜੇ ਜੇ ਅੱਛੇ ਘਰਾਂ ਦੇ ਬੱਚੇ ਜਿਹੜੀ ਜਨਰਲ ਕੈਟਾਗਰੀ ਆ ਉਹ 'ਚ ਵੀ ਗਰੀਬ ਮਦਨ ਪਰਿਵਾਰ ਦੇ ਬੱਚੇ ਹੈਗੇ ਆ ਉਹਨਾਂ ਨੂੰ ਵੀ ਜ਼ਰੂਰਤ ਹੈਗੀ ਸਕਾਲਰਸ਼ਿਪ ਵਗੈਰਾ ਦੀ ਪੜ੍ਹਾਈ 'ਚ ਜੋਬਸ ਵਗੈਰਾ ਦੀ ਉਹ ਬੱਚੇ ਫਿਰ ਪਿੱਛੇ ਦੇ ਪਿੱਛੇ ਰਹਿ ਜਾਂਦੇ ਆ ਵੀ ਉਹਦਾ ਕਾਰਨ ਹੀ ਇਹੋ ਆ ਕਿ ਇਹ ਜਿਵੇਂ ਅਨਇੰਪਲੋਇਮੈਂਟ ਫੈਲਣ ਦੀ ਆ ਉਹਦਾ ਕਾਰਨ ਹੀ ਹੈ ਕਿ ਬੱਚਿਆਂ ਨੂੰ ਜੋਬਸ ਨਹੀਂ ਮਿਲਣ ਦੀਆਂ ਠੀਕ ਹੈ ਨਾ ਇਹਦਾ ਕਾਰਨ ਹੀ ਇਹੋ ਆ ਬਾਕੀ ਮੈਂ ਹੋਰ ਕੁਛ ਨਹੀਂ ਕਹਿਣਾ ਰਹਿੰਦੀ ਮੈਂ ਕੋਈ ਗਲਤ ਨਹੀਂ ਕਹਿੰਦੀ ਮੈਂ ਇਹ ਕਹਿੰਦੀ ਹਾਂ ਕਿ ਜੇ ਗਰੀਬੀ ਦੇ ਬੇਸ ਦੇ ਲੈਵਲ ਤੇ ਕਰਨਾ ਚਾਹੀਦਾ ਇਹ ਸਾਰਾ ਕੁਛ ਕਿਉਂਕਿ ਹਰ ਇੱਕ ਕੈਟਾਗਰੀ ਦੇ ਵਿੱਚ ਗਰੀਬ ਬੰਦੇ ਹੈਗਾ ਵਾ ਉਹ ਗਰੀਬ ਬੰਦਾ ਇੱਕ ਟਾਈਮ ਦੀ ਰੋਟੀ ਨਹੀਂ ਮਿਲਾਂਗੇ ਜਿੰਨੇ ਕੁ ਪੈਸੇ ਹੁੰਦੇ ਉਹਨੇ ਜੋੜੇ ਹੁੰਦੇ ਉਹ ਖਿੱਚ ਕੇ ਲੈ ਜਾਂਦੇ ਕੀ ਫਾਇਦਾ ਇਹੋ ਜਿਹੇ ਸਾਡੇ ਵਰਗਿਆਂ ਦਾ